ਹੈਲੋ एवरीवन ਵੈਲਕਮ ਟੂ ਸਟੇ ਸ਼ੌਕਤ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤਾਂ ਜਿਵੇਂ ਆਪਾਂ ਨੂੰ ਪਤਾ ਹੈ ਜੀ ਲਾਇਬ੍ਰੇਰੀਅਨ ਦੀਆਂ ਜਿਹੜੀਆਂ ਪੋਸਟਾਂ ਹੈਗੀਆਂ ਨੇ ਉਹ ਆਊਟ ਹੋਈਆਂ ਸੀ 750। ਉਹਨਾਂ ਦੀ ਡਿਟੇਲ ਜਿਹੜੀ ਆ ਉਹ ਫਾਈਨਲੀ ਆਫੀਸ਼ੀਅਲ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਗਈ ਹੈ। ਸਾਰੀ ਡਿਟੇਲ ਆਪਾਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਬਿਨਾਂ ਸਕਿਪ ਕੀਤੇ ਤਾਂ ਕਿ ਸਾਰੀ ਡਿਟੇਲ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ। ਤੇ ਸ਼ੁਰੂ ਕਰਦੇ ਹਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਤੁਸੀਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ। ਫੇਸਬੁੱਕ ਤੇ ਟੈਲੀਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ, ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਹਾਂਜੀ, ਤਾਂ ਦੇਖਦੇ ਹਾਂ ਇਸ਼ਤਿਹਾਰ ਜਿਹੜਾ ਐਡਵਰਟੀਜ਼ਮੈਂਟ ਜਿਹੜਾ ਆਊਟ ਹੋਇਆ ਸੀਗਾ ਨਿਊਜ਼ਪੇਪਰ ਦੇ ਵਿੱਚ, ਉਹਦੀ ਆਪਾਂ ਵੀਡੀਓ ਬਣਾਈ ਵੀ ਸੀਗੀ। 750 ਪੋਸਟਾਂ ਨੇ ਜਿਹੜੀਆਂ ਲਾਇਬ੍ਰੇਰੀ ਦੀਆਂ ਉਹ ਆਊਟ ਹੋਈਆਂ ਨੇਗੀਆਂ ਲਾਇਬ੍ਰੇਰੀਅਨ ਦੀਆਂ। ਤੇ ਇਹ ਜਿਹੜੀਆਂ ਹੈਗੀਆਂ ਨੇ ਜੀ 2280 ਪੋਸਟਾਂ ਦੀ ਇੱਕ ਜਿਹੜੀ ਹੈਗੀ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ 2280 ਪੋਸਟਾਂ ਟੋਟਲ ਆਊਟ ਹੋਣੀਆਂ ਨੇ, ਜਿਹਦੇ ਵਿੱਚ ਲਾਇਬ੍ਰੇਰੀਅਨ ਦੀਆਂ 750 ਪੋਸਟਾਂ ਆਊਟ ਹੋਈਆਂ ਨੇ ਤੇ ਬਾਕੀ ਡਿਪਾਰਟਮੈਂਟਸ ਦੇ ਵਿੱਚ ਵੀ ਜਿਹੜੀਆਂ ਪੋਸਟਾਂ ਨੇ ਉਹ ਜਲਦੀ ਹੀ ਆਊਟ ਹੋਣਗੀਆਂ, ਕਿਉਂਕਿ ਪ੍ਰੋਸੈਸ ਜਿਹੜਾ ਉਹ ਪੂਰਾ ਚੱਲ ਰਿਹਾ ਹੈਗਾ। ਤੇ ਜਲਦੀ ਹੀ ਬਾਕੀ ਸਾਰੇ ਜਿਵੇਂ ਜੇਲ੍ਹ ਡਿਪਾਰਟਮੈਂਟ ਹੈ, ਵਾਰਡਨ ਦੀਆਂ ਪੋਸਟਾਂ ਨੇ, ਕਲਰਕ ਦੀਆਂ ਪੋਸਟਾਂ ਨੇ, ਇੱਦਾਂ ਕਰਕੇ ਕਈ ਜਿਹੜੇ ਡਿਪਾਰਟਮੈਂਟਸ ਆ ਉਹਨਾਂ ਦੇ ਵਿੱਚ ਟੋਟਲ 2280 ਪੋਸਟਾਂ ਜਿਹੜੀਆਂ ਉਹ ਟੋਟਲ ਆਊਟ ਹੋਣੀਆਂ ਨੇ। ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਾਇਬ੍ਰੇਰੀਅਨ ਦੀ ਜਿਹੜੀ ਪੋਸਟ ਆਊਟ ਹੋਈਆਂ ਨੇ ਉਹਦੇ ਵਿੱਚੋਂ ਆਨਲਾਈਨ ਅਪਲਾਈ ਕਰਨ ਦੀ ਫਸਟ ਜਿਹੜੀ ਹੈਗੀ 5 ਤਰੀਕ ਤੋਂ ਸ਼ੁਰੂ ਹੋ ਜਾਏਗੀ ਤੇ ਲਾਸਟ ਜਿਹੜੀ ਹੈ ਉਹ ਹੈਗੀ 26 ਅਪ੍ਰੈਲ ਤੱਕ ਸ਼ਾਮ ਨੂੰ 5 ਵਜੇ ਤੱਕ। ਤੇ ਫੀਸ ਭਰਨ ਦੀ ਆਖਰੀ ਮਿਤੀ 29 ਅਪ੍ਰੈਲ ਦੀ ਹੈਗੀ ਹੈ ਜੀ। ਤੇ ਨਾਲ ਹੀ ਗਰੁੱਪ ਸੀ ਦੀਆਂ ਹੈਗੀਆਂ ਨੇ ਜੀ, ਅਦਾਰੇ ਗਰੁੱਪ ਸੀ ਦੀਆਂ ਸੇਵਾਵਾਂ ਦੇ ਅਮਲੇ ਦੀ ਭਰਤੀ ਕਰਨਾ ਹੈ। ਹਾਂਜੀ, ਡਿਟੇਲ ਜਿਹੜੀ ਸੂਚਨਾ ਆਪਾਂ ਇਹਦੇ ਵਿੱਚ ਦੇਖੋ ਪੜ੍ਹਦੇ ਹਾਂ। ਪੰਜਾਬ ਸਰਕਾਰ ਦੇ ਦਫ਼ਤਰ ਡਾਇਰੈਕਟੋਰੇਟ ਸਿੱਖਿਆ ਵਿਭਾਗ ਵਿੱਚ ਲਾਇਬ੍ਰੇਰੀਅਨ ਦੀਆਂ ਜਿਹੜੀਆਂ ਨੇ 750 ਅਸਾਮੀਆਂ ਨੇ ਜਿਹੜੀਆਂ ਨਿਕਲੀਆਂ ਨੇਗੀਆਂ। ਲਾਇਬ੍ਰੇਰੀਅਨ ਦੀਆਂ 750 ਅਸਾਮੀਆਂ ਤੇ ਅਸਾਮੀਆਂ ਦਾ ਵਰਗੀਕਰਨ ਤੁਸੀਂ ਇੱਥੇ ਦੇਖ ਸਕਦੇ ਹੋ ਡਿਟੇਲ ਦੇ ਵਿੱਚ। ਜਰਨਲ ਦੀਆਂ ਜਿਹੜੀਆਂ ਨੇ 293 ਨੇ ਤੇ ਨਾਲ ਹੀ 33% ਜਿਹੜਾ ਵੂਮਨ ਦਾ ਰਾਖਵਾਂਕਰਨ ਰਹੇਗਾ ਉਹ ਵੀ ਇਹਦੇ ਨਾਲ ਮੈਂਸ਼ਨ ਕੀਤਾ ਹੋਇਆ। ਜਨਰਲ ਵੂਮਨ ਦੀ 83 ਪੋਸਟ ਨੇ। ਤੁਸੀਂ ਆਪਣੀ ਕੈਟੇਗਰੀ ਦੇ ਅਕੋਰਡਿੰਗ ਜਿਹੜਾ ਸਾਰੀ ਵਰਗੀਕਰਨ ਜਿਹੜਾ ਦੇਖ ਸਕਦੇ ਹੋ। ਹਾਂਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੂਰੀਆਂ ਆਹ ਸਾਰੀ ਕੈਟੇਗਰੀਜ਼ ਉਰੇ ਬਣਾਈਆਂ ਹੋਈਆਂ ਨੇ। 750 ਪੋਸਟਾਂ ਦੇ ਵਿੱਚੋਂ 242 ਪੋਸਟਾਂ ਜਿਹੜੀਆਂ ਵੂਮਨਸ ਲਈ ਰਾਖਵੀਆਂ ਰਹਿਣਗੀਆਂ। ਤੇ ਉਸ ਤੋਂ ਬਾਅਦ ਕੁਝ ਨੋਟਸ ਦਿੱਤੇ ਹੋਏ ਹਨ ਜਿਹੜੇ ਕਿ ਕੈਟੇਗਰੀਜ਼ ਦੇ ਰਿਗਾਰਡਿੰਗ ਹੈਗੇ ਹਨ ਜੀ। ਇਸ ਤੋਂ ਬਾਅਦ ਦੇਖ ਸਕਦੇ ਹੋ ਸ਼੍ਰੇਣੀ ਕੋਡ ਯਾਨੀ ਕਿ ਕੈਟੇਗਰੀ ਕੋਡ ਜਿਹੜਾ ਇੱਥੇ ਮੈਂਸ਼ਨ ਕੀਤਾ ਹੋਇਆ। ਹਰ ਇੱਕ ਕੈਟੇਗਰੀ ਕੋਡ ਦਿੱਤਾ ਹੋਇਆ, ਜਿਵੇਂ ਜਨਰਲ 101 ਦਿੱਤਾ ਹੋਇਆ। ਇੱਦਾਂ ਕਰਕੇ ਹਰ ਇੱਕ ਕੈਟੇਗਰੀ ਦਾ ਆਪਣਾ ਇੱਕ ਕੋਡ ਹੈਗਾ, ਤੁਸੀਂ ਕੋਡ ਜ਼ਰੂਰ ਧਿਆਨ ਨਾਲ ਜਿਹੜਾ ਦੇਖ ਲੈਣਾ ਆਪਣੀ ਕੈਟੇਗਰੀ ਦੇ ਅਕੋਰਡਿੰਗ। ਹਾਂਜੀ, ਉਸ ਤੋਂ ਬਾਅਦ ਇਹਨਾਂ ਨੇ ਥਰਡ ਪੁਆਇੰਟ ਇੱਥੇ ਦਿੱਤਾ ਹੈਗਾ ਵਿਦਿਅਕ ਯੋਗਤਾ ਦਾ। ਤਾਂ ਸਕੂਲ ਲਾਇਬ੍ਰੇਰੀਅਨ ਦੀ ਜਿਹੜੀ ਵਿਦਿਅਕ ਯੋਗਤਾ ਹੈਗੀ ਹੈ ਜੀ, ਪਹਿਲੀ ਤਾਂ ਹੈਗੀ ਹੈ ਕਿ ਉਹਨਾਂ ਪਾਸ +2 ਐਗਜ਼ਾਮੀਨੇਸ਼ਨ ਜਿਹੜੀ ਆ ਉਹ ਕਿਸੇ ਵੀ ਸਕੂਲ ਜਾਂ ਰਿਕੋਗਨਾਈਜ਼ਡ ਯੂਨੀਵਰਸਿਟੀ ਇੰਸਟੀਚਿਊਟ ਤੋਂ ਪਾਸ ਕੀਤੀ ਹੋਵੇ। +2 ਦੀ 12th ਸਟੈਂਡਰਡ ਦੀ ਜਿਹੜੀ ਹੈ ਇੱਥੇ ਵਿਦਿਅਕ ਯੋਗਤਾ ਅਸੈਂਸ਼ੀਅਲ ਕੁਆਲੀਫਿਕੇਸ਼ਨ ਹੈ। ਤੇ ਨਾਲ ਹੀ ਹੂ ਹੈਵ ਪਾਸਡ 2 ਈਅਰ ਡਿਪਲੋਮਾ ਕੋਰਸ ਇਨ ਲਾਇਬ੍ਰੇਰੀ ਸਾਇੰਸ ਫਰੋਮ ਅ ਰਿਕੋਗਨਾਈਜ਼ਡ ਯੂਨੀਵਰਸਿਟੀ ਔਰ ਇੰਸਟੀਚਿਊਟ। ਤਾਂ ਕਿਸੇ ਵੀ ਰਿਕੋਗਨਾਈਜ਼ਡ ਯੂਨੀਵਰਸਿਟੀ ਤੋਂ ਤੁਸੀਂ ਡਿਪਲੋਮਾ ਜਿਹੜਾ ਹੈਗਾ, ਜਿਹਨੂੰ ਆਪਾਂ ਡੀਲਿਪ ਕਹਿ ਦਿੰਦੇ ਹਾਂ ਜੀ, ਡਿਪਲੋਮਾ ਇਨ ਲਾਇਬ੍ਰੇਰੀ ਸਾਇੰਸ, ਉਹ ਕੀਤਾ ਹੋਵੇ, +2 ਪਾਸ ਹੋਵੇ ਤੇ ਨਾਲ ਥੋੜਾ ਡਿਪਲੋਮਾ ਕੀਤਾ ਹੋਇਆ ਹੋਵੇ। ਨਾਲ ਹੀ ਉਹਨਾਂ ਨੇ ਨੋਟ ਦਿੱਤਾ ਕਿ ਉੱਪਰ ਦਰਸਾਈਆਂ ਅਸਾਮੀਆਂ ਲਈ ਪੰਜਾਬ ਸਿਵਲ ਸਰਵਿਸ ਰੂਲ 1994 ਦੇ ਤਹਿਤ 10ਵੀਂ ਪੱਧਰ ਤੇ ਪੰਜਾਬੀ ਪਾਸ ਹੋਣਾ ਤੇ ਇਸ ਦੇ ਬਰਾਬਰ ਦੀ ਯੋਗਤਾ ਪਾਸ ਹੋਣੀ ਲਾਜ਼ਮੀ ਹੈਗੀ ਹੈ। ਤਾਂ 10th ਲੈਵਲ ਤੇ ਪੰਜਾਬੀ ਪਾਸ ਹੋਣਾ ਜ਼ਰੂਰੀ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਤਨਖਾਹ ਸਕੇਲ ਦੀ ਜਿਹੜੀ ਇੱਥੇ ਗੱਲ ਕੀਤੀ ਹੈਗੀ। ਸਕੂਲ ਲਾਇਬ੍ਰੇਰੀਅਨ ਦੀ ਜਿਹੜੀ ਉਹਨਾਂ ਨੇ ਕਿਹਾ ਹੈਗਾ ਕਿ ਪੇ ਮੈਟ੍ਰਿਕਸ ਜਿਹੜਾ ਲੈਵਲ 4 ਬਿਨਾਂ ਕਿਸੇ ਪ੍ਰਕਾਰ ਦੇ ਭੱਤਿਆਂ ਤੋਂ ਜਿਹੜਾ 25,500 ਜਿਹੜਾ ਇੱਥੇ ਰਹੇਗਾ। 25,500 ਜਿਹੜਾ ਤੁਹਾਡਾ ਪੇ ਸਕੇਲ ਰਹੇਗਾ। ਪੇ ਮੈਟ੍ਰਿਕਸ ਜਿਹੜਾ ਉਹ ਲੈਵਲ 4 ਦਾ ਹੋਏਗਾ। ਨਾਲ ਹੀ ਉਹਨਾਂ ਨੇ ਗੱਲ ਕੀਤੀ ਹੈ ਕਿ ਮੁੱਢਲੀ ਤਨਖਾਹ ਅਤੇ ਭੱਤਿਆਂ ਸੰਬੰਧੀ ਪੰਜਾਬ ਸਰਕਾਰ ਵਿੱਤ ਵਿਭਾਗ ਦਾ ਪੱਤਰ ਨੰਬਰ ਇਹਨਾਂ ਅਤੇ ਇਸ ਸੰਬੰਧੀ ਸਮੇਂ-ਸਮੇਂ ਤੇ ਜਾਰੀ ਹੋਈਆਂ ਹੋਰ ਹਦਾਇਤਾਂ ਲਾਗੂ ਹੋਣਗੀਆਂ। ਉਮਰ ਸੀਮਾ ਦੀ ਅਗਰ ਆਪਾਂ ਗੱਲ ਕਰ ਲਈਏ 5th, ਤਾਂ ਉਮਰ ਸੀਮਾ ਜੀ 18 ਤੋਂ 37 ਸਾਲ ਦੀ ਹੈਗੀ ਹੈ। ਬਾਕੀ ਜਿਹੜੀ ਏਜ ਰਿਲੈਕਸੇਸ਼ਨ ਜਿਹੜੀ ਮਿਲਦੀ ਹੈ ਹਰ ਇੱਕ ਕੈਟੇਗਰੀ ਵਾਈਜ਼ ਉਹ ਜ਼ਰੂਰ ਮਿਲੇਗੀ। ਜਿਵੇਂ ਤੁਸੀਂ ਦੇਖ ਸਕਦੇ ਹੋ 45 ਸਾਲ ਰਹੇਗੀ ਉਹਨਾਂ ਦੀ ਵੱਧ ਤੋਂ ਵੱਧ ਉਮਰ ਜਿਹੜੇ ਰਾਜ ਜਾਂ ਕੇਂਦਰੀ ਸਰਕਾਰ ਦੇ ਕਰਮਚਾਰੀਆਂ ਲਈ ਹੈਗੇ ਨੇ। ਫੀਸ ਦੇ ਵੇਰਵੇ ਦੀ ਗੱਲ ਕਰ ਲਈਏ 6ਵਾਂ ਪੁਆਇੰਟ ਫੀਸ ਦਾ ਹੈਗਾ ਜੀ। ਆਮ ਵਰਗ ਜਨਰਲ ਲਈ 1000 ਰੁਪਏ ਫੀਸ ਰਹੇਗੀ। SC ਅਤੇ BC ਕੈਟੇਗਰੀ ਤੇ EWS ਕੈਟੇਗਰੀ ਲਈ ਜਿਹੜੀ ਫੀਸ ਹੈਗੀ ਹੈ ਜੀ ਉਹ 250 ਰੁਪਏ ਰਹੇਗੀ। ਐਕਸ ਸਰਵਿਸਮੈਨ ਐਂਡ ਡਿਪੈਂਡੈਂਟ ਦੇ ਲਈ 200 ਰੁਪਏ ਫੀਸ ਰਹੇਗੀ ਤੇ ਫਿਜ਼ੀਕਲੀ ਹੈਂਡੀਕੈਪ ਲਈ 500 ਰੁਪਏ ਫੀਸ ਰਹੇਗੀ। ਉਮੀਦਵਾਰਾਂ ਦੁਆਰਾ ਅਦਾ ਕੀਤੀ ਫੀਸ ਕਿਸੇ ਵੀ ਸਥਿਤੀ ਵਿੱਚ ਵਾਪਿਸ ਨਹੀਂ ਕੀਤੀ ਜਾਏਗੀ। ਉਸ ਤੋਂ ਬਾਅਦ ਰਾਖਵਾਂਕਰਨ ਦੀ ਸਥਿਤੀ ਯਾਨੀ ਕਿ ਰਾਖਵਾਂਕਰਨ ਕਿਸ ਦੇ ਲਈ ਕਿੰਨੇ % ਜਿਹੜੀ ਹੈਗੀ ਹੈ ਉਹ ਇੱਥੇ ਸੀਟਾਂ ਜਿਹੜੀਆਂ ਰਾਖਵਾਂ ਰਹਿਣਗੀਆਂ ਤੇ ਉਹਦੇ ਰਿਗਾਰਡਿੰਗ ਸਰਟੀਫਿਕੇਟ ਜਿਹੜੇ ਆ ਉਹ ਜ਼ਰੂਰ ਤੁਹਾਡੇ ਕੈਂਡੀਡੇਟ ਕੋਲ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਚੋਣ ਵਿਧੀ ਦੀ ਇੱਥੇ ਗੱਲ ਕਰ ਲਈਏ ਜੀ। ਚੋਣ ਵਿਧੀ ਯਾਨੀ ਕਿ ਕਿਸ ਤਰ੍ਹਾਂ ਕੀਤਾ ਜਾਏਗਾ ਇੱਥੇ ਫਿਲ ਕਿਸ ਤਰ੍ਹਾਂ ਕੀਤੀ ਜਾਣਗੀਆਂ ਪੋਸਟਾਂ। ਸਭ ਤੋਂ ਪਹਿਲਾਂ ਨੇ ਕਿਹਾ ਪ੍ਰਕਾਸ਼ਿਤ ਕੀਤੀਆਂ ਅਸਾਮੀਆਂ ਲਈ ਸਫਲਤਾਪੂਰਵਕ ਬਿਨੇ ਕਰਨ ਵਾਲੇ ਉਮੀਦਵਾਰਾਂ ਦਾ ਓਬਜੈਕਟਿਵ ਟਾਈਪ ਟੈਸਟ ਲਿਖਤੀ ਪ੍ਰੀਖਿਆ ਲਈ ਜਾਵੇਗੀ। ਹਾਂਜੀ, ਇਹ ਬਹੁਤ ਇੰਪੋਰਟੈਂਟ ਗੱਲ ਹੈਗੀ ਹੈ। ਇਹਨਾਂ ਸਕੂਲ ਲਾਇਬ੍ਰੇਰੀ ਪੋਸਟਾਂ ਲਈ ਲਿਖਤੀ ਪੇਪਰ ਹੋਏਗਾ। ਯੋਗ ਉਮੀਦਵਾਰਾਂ ਦੀ ਚੋਣ ਕਰਨ ਲਈ ਪ੍ਰੀਖਿਆ ਵਿੱਚੋਂ ਪ੍ਰਾਪਤ ਅੰਕਾਂ ਦੇ ਆਧਾਰ ਤੇ ਸਾਂਝੀ ਮੈਰਿਟ ਬਣਾਈ ਜਾਏਗੀ।
ਉਪਰੋਕਤ ਦਰਸਾਈਆਂ ਅਸਾਮੀਆਂ ਵਾਸਤੇ ਵਿਚਾਰੇ ਜਾਣ ਲਈ ਹਰ ਸ਼੍ਰੇਣੀ ਦੇ ਉਮੀਦਵਾਰ ਲਈ ਆਬਜੈਕਟਿਵ ਟਾਈਪ ਪ੍ਰੀਖਿਆ ਵਿੱਚੋਂ ਘੱਟੋ ਘੱਟ 40% ਅੰਕ ਯਾਨੀ ਕਿ 40% ਅੰਕ ਲੈਣੇ ਜ਼ਰੂਰੀ ਹਨ ਤੇ ਆਬਜੈਕਟਿਵ ਟਾਈਪ ਪ੍ਰੀਖਿਆ ਵਿੱਚ 40% ਅੰਕਾਂ ਤੋਂ ਘੱਟ ਪ੍ਰਾਪਤ ਅੰਕ ਜਾਂ ਉਮੀਦਵਾਰ ਨੂੰ ਅਯੋਗ ਜਾਂ ਫੇਲ ਕਰਾਰ ਦਿੱਤਾ ਜਾਏਗਾ ਤੇ ਉਹਨੂੰ ਇੱਥੇ ਕੰਸੀਡਰ ਨਹੀਂ ਕੀਤਾ ਜਾਏਗਾ। ਤੇ ਇੱਕ ਪੇਪਰ ਹੋਏਗਾ ਜਿਹਦੀ ਲਿਖਤੀ ਟੈਸਟ ਹੋਏਗਾ, ਆਬਜੈਕਟਿਵ ਟਾਈਪ ਕਾਮਨ ਮੈਰਿਟ ਉਸ ਦੇ ਵਿੱਚੋਂ ਪ੍ਰਾਪਤ ਅੰਕਾਂ ਦੇ ਬੇਸ ਤੇ ਬਣੇਗੀ ਤੇ ਮਿਨੀਮਮ 40% ਮਾਰਕਸ ਤੁਹਾਨੂੰ ਉਹਦੇ ਵਿੱਚੋਂ ਲੈਣੇ ਨੇ। ਪ੍ਰੀਖਿਆ ਵਿੱਚ ਜੇਕਰ ਮੈਰਿਟ ਦੀ ਬਰਾਬਰਤਾ ਸੰਬੰਧੀ ਕੋਈ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਸੰਬੰਧੀ ਬਰਾਬਰ ਅੰਕ ਹਾਸਿਲ ਉਮੀਦਵਾਰਾਂ ਦੀ ਜਨਮ ਮਿਤੀ ਨੂੰ ਵਿਚਾਰਿਆ ਜਾਏਗਾ, ਯਾਨੀ ਕਿ ਜਿਹੜਾ ਇਸ ਦੇ ਵਿੱਚ ਬੜਾ ਹੋਏਗਾ ਉਸ ਨੂੰ ਪਹਿਲਾਂ ਪ੍ਰੈਫਰੈਂਸ ਦਿੱਤੀ ਜਾਏਗੀ ਤੇ ਵੱਧ ਉਮਰ ਵਾਲੇ ਨੂੰ ਪਹਿਲਾਂ ਪ੍ਰੈਫਰੈਂਸ ਦਿੱਤੀ ਜਾਏਗੀ। ਜੇਕਰ ਫਿਰ ਵੀ ਉਹ ਜਿਹੜੇ ਹੈਗੇ ਬਰਾਬਰ ਲੈਵਲ ਤੇ ਹੋਣਗੇ ਤਾਂ ਇਸ ਸੰਬੰਧੀ ਉਮੀਦਵਾਰ ਦੀ ਮੰਗੀ ਵਿਦਿਅਕ ਯੋਗਤਾ ਯਾਨੀ ਕਿ +2 ਦੇ ਜਿਹਦੇ ਵਿੱਚ ਸਭ ਤੋਂ ਵੱਧ ਅੰਕ ਹੋਣਗੇ +2 ਦੇ ਉਸ ਨੂੰ ਫਿਰ ਪਹਿਲਾਂ ਕੰਸੀਡਰ ਕੀਤਾ ਜਾਏਗਾ। ਜੇ ਫਿਰ ਵੀ ਵਿਵਾਦ ਨਹੀਂ ਸੁਲਝਦਾ ਤਾਂ ਫਿਰ ਮੈਟ੍ਰਿਕ ਦੇ ਮਾਰਕਸ ਜਿਹੜੇ ਆ ਉਹ ਕੰਸੀਡਰ ਕੀਤੇ ਜਾਣਗੇ। ਤੀ ਹੋਏਗਾ ਉਹਦੇ ਵਿੱਚ ਮੈਰਿਟ ਦੇ ਆਧਾਰ ਤੇ 3 ਗੁਣਾ ਜਿਹੜੇ ਹੈਗੇ ਨੇ ਜੀ ਵੱਲੋਂ ਲਏ ਗਏ ਫੈਸਲੇ ਅਨੁਸਾਰ ਉਮੀਦਵਾਰਾਂ ਨੂੰ ਉਹਨਾਂ ਦੀ ਸਕਰੂਟਨੀ ਲਈ ਬੁਲਾਇਆ ਜਾਏਗਾ, ਯਾਨੀ ਕਿ ਜਿੰਨੇ ਵੀ ਜਿਵੇਂ ਪੋਸਟਾਂ 750 ਨੇ ਤਾਂ 3 ਗੁਣਾ ਜਿਹੜੀਆਂ ਉਹ ਕੈਂਡੀਡੇਟਸ ਨੂੰ ਸਕਰੂਟਨੀ ਲਈ ਇੱਥੇ ਬੁਲਾਇਆ ਜਾਏਗਾ ਤੇ ਨਾਲ ਹੀ ਕਾਉਂਸਲਿੰਗ ਲਈ ਬੁਲਾਏ ਗਏ ਉਮੀਦਵਾਰਾਂ ਨੂੰ ਉਹਨਾਂ ਦੀ ਯੋਗਤਾ ਤੇ ਪਾਤਰਤਾ ਦੇ ਆਧਾਰ ਤੇ ਬਿਨੇ ਕਰਨ ਲਈ ਸ਼੍ਰੇਣੀ ਅਸਾਮੀ ਕੋਡ ਵਿੱਚ ਹੀ ਵਿਚਾਰਿਆ ਜਾਏਗਾ। ਤੇ ਇਹ ਹੈਗਾ ਜੀ ਪੂਰਾ ਕਿ ਚੋਣ ਵਿਧੀ ਕੀ ਹੋਏਗੀ, ਪੇਪਰ ਹੋਏਗਾ, ਲਿਖਤੀ ਪੇਪਰ ਕਾਮਨ ਟੈਸਟ ਹੋਏਗਾ, 40% ਉਹਦੇ ਵਿੱਚ ਨੰਬਰ ਲੈਣੇ ਜ਼ਰੂਰੀ ਨੇ, ਉਦੋਂ ਘੱਟ ਵਾਲੇ ਨੂੰ ਜਿਹੜਾ ਉਹ ਕੰਸੀਡਰ ਨਹੀਂ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਜਿਹੜੇ ਸਕਰੂਟਨੀ ਹੋਏਗੀ ਤਾਂ 3 ਗੁਣਾ ਜਿਹੜੇ ਕੈਂਡੀਡੇਟਸ ਆ ਸਕਰੂਟਨੀ ਲਈ ਬੁਲਾਏ ਜਾਣਗੇ। ਹੁਣ ਲਿਖਤੀ ਪ੍ਰੀਖਿਆ ਦੀ ਗੱਲ ਕਰ ਲਈਏ ਤਾਂ ਤੁਸੀਂ ਇੱਥੇ ਦੇਖੋ ਲਿਖਤੀ ਪ੍ਰੀਖਿਆ ਹਰ ਪੱਖੋਂ ਮੁਕੰਮਲ ਆਨਲਾਈਨ ਪ੍ਰਤੀਬਿੰਬਤੀਆਂ ਪ੍ਰਾਪਤ ਹੋਣ ਤੋਂ ਬਾਅਦ ਉਮੀਦਵਾਰਾਂ ਨੂੰ ਪ੍ਰੀਖਿਆ ਲਈ ਬੋਰਡ ਦੀ ਵੈਬਸਾਈਟ ਤੇ ਆਨਲਾਈਨ ਐਡਮਿਟ ਕਾਰਡ ਜਾਰੀ ਕੀਤੇ ਜਾਣਗੇ। ਲਿਖਤੀ ਪ੍ਰੀਖਿਆ ਦਾ ਸੰਬੰਧਿਤ ਸਿਲੇਬਸ ਤੇ ਪੈਟਰਨ ਬਾਅਦ ਵਿੱਚ ਬੋਰਡ ਦੀ ਵੈਬਸਾਈਟ ਤੇ ਅਪਲੋਡ ਹੋਏਗਾ, ਯਾਨੀ ਕਿ ਹਾਲੇ ਸਿਲੇਬਸ ਤੇ ਪੈਟਰਨ ਉਹਨਾਂ ਨੇ ਅਪਲੋਡ ਨਹੀਂ ਕੀਤਾ। ਆਬਜੈਕਟਿਵ ਟਾਈਪ ਟੈਸਟ ਲਿਖਤੀ ਪ੍ਰੀਖਿਆ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਜਿਵੇਂ ਐਡਮਿਟ ਕਾਰਡ ਹੋ ਗਿਆ, ਪ੍ਰੀਖਿਆ ਦੀ ਮਿਤੀ ਹੋ ਗਈ, ਪ੍ਰੀਖਿਆ ਕੇਂਦਰ ਹੋ ਗਿਆ, ਤੁਹਾਨੂੰ SSSB ਦੀ ਪੰਜਾਬ ਦੀ ਜਿਹੜੀ ਸਾਈਟ ਹੈ ਉੱਥੋਂ ਹੀ ਮਿਲੇਗਾ। ਉਸ ਤੋਂ ਬਾਅਦ ਅਪਲਾਈ ਕਰਨ ਦੀ ਵਿਧੀ ਆ ਗਈ ਜੀ, ਤੁਸੀਂ ਅਪਲਾਈ ਕਿਸ ਤਰ੍ਹਾਂ ਕਰਨਾ ਹੈ ਇਹਨਾਂ ਲਈ। ਤੇ ਆਹ ਸਾਰੀ ਜਿਹੜੀ ਹੈਗੀ ਅਪਲਾਈ ਕਰਨ ਦੀ ਵਿਧੀ ਦਿੱਤੀ ਹੋਈ ਹੈ ਜੀ। ਤੁਸੀਂ SSSB ਦੀ ਆਫੀਸ਼ੀਅਲ ਵੈਬਸਾਈਟ ਤੇ ਜਾਓਗੇ, ਉੱਥੇ ਲਿੰਕ ਤੇ ਕਲਿੱਕ ਕਰੋਗੇ, ਮੈਂ ਤੁਹਾਨੂੰ ਲਿੰਕ ਸ਼ੋ ਕਰ ਦਾਂਗੀ। ਤਾਂ 26 ਅਪ੍ਰੈਲ 'ਚ ਸ਼ਾਮ ਨੂੰ 5 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਆਨਲਾਈਨ। ਤੇ ਆਨਲਾਈਨ ਕਰਨ ਜਦ ਤੁਸੀਂ ਰਜਿਸਟ੍ਰੇਸ਼ਨ ਕਰਦੇ ਹੋ ਤਾਂ ਆਪਣਾ ਸਾਰਾ ਜਿਹੜਾ ਡਾਟਾ ਭਰਨ ਤੋਂ ਬਾਅਦ ਜਦ ਤੁਸੀਂ ਅਪਰੂਵ ਕਰਦੇ ਹੋ ਤਾਂ ਅਪਰੂਵ ਕਰਨ ਤੋਂ ਪਹਿਲਾਂ ਸਾਰਾ ਤੁਸੀਂ ਇੱਕ ਵਾਰ ਰੀਚੈੱਕ ਕਰ ਲੈਣਾ ਜੀ, ਕਿਉਂਕਿ ਉਹਨਾਂ ਨੇ ਇੱਥੇ ਮੈਂਸ਼ਨ ਕੀਤਾ ਹੈਗਾ ਉਮੀਦਵਾਰ ਕਿਸੇ ਵੀ ਤਰ੍ਹਾਂ ਦੀ ਸੋਧ ਜਿਹੜੀ ਹੈ ਉਹ ਬਾਅਦ ਦੇ ਵਿੱਚ ਪਹਿਲਾਂ ਕਰ ਸਕਦੇ ਨੇ, ਲੇਕਿਨ ਬਾਅਦ ਦੇ ਵਿੱਚ ਕਈ ਵਾਰ ਜਿਹੜਾ ਪੋਰਟਲ ਹੈ ਉਹ ਓਪਨ ਨਹੀਂ ਹੁੰਦਾ ਤਾਂ ਆਪਣਾ ਸਾਰਾ ਜਿਹੜਾ ਚੈੱਕ ਹੈ ਪਹਿਲਾਂ ਹੀ ਕਰ ਲਓ। ਹਾਂਜੀ, ਇਹ ਬਾਕੀ ਪੂਰਾ ਪ੍ਰੋਸੈਸ ਹੈਗਾ ਆਨਲਾਈਨ ਜਿਹੜੇ ਰਜਿਸਟ੍ਰੇਸ਼ਨ ਕਰਨ ਦਾ। ਤੇ ਉਸ ਤੋਂ ਬਾਅਦ ਪਾਤਰਤਾ ਦੀ ਗੱਲ ਕੀਤੀ ਹੈ ਜੀ, ਉਹਨਾਂ ਨੇ ਉਮੀਦਵਾਰਾਂ ਨੂੰ ਅਯੋਗ ਕਰਾਰ ਦੇਣ ਦੀ ਪਾਤਰਤਾ ਰੱਦ ਕਰਨ ਦੀ ਸ਼ਰਤਾਂ ਕੀ ਹੈ ਕਿ ਉਹਨਾਂ ਕੋਲ ਜਾਂ ਤਾਂ ਉਹਨਾਂ ਨੇ ਫੀਸ ਨਾ ਭਰੀ ਹੋਵੇ ਜਾਂ ਵੇਰਵਾ ਗਲਤ ਹੋਵੇ ਜਾਂ ਫਿਰ ਉਹਨਾਂ ਕੋਲ ਜਿਹੜਾ ਸਰਟੀਫਿਕੇਟ ਨਾ ਹੋਵੇ ਜਿਹੜੀ ਵੀ ਕੈਟੇਗਰੀ 'ਚ ਉਹਨਾਂ ਨੇ ਅਪਲਾਈ ਕੀਤਾ ਹੈ, ਜਾਂ ਉਹਨਾਂ ਦੇ 40% ਤੋਂ ਜਿਹੜੇ ਨੰਬਰ ਘੱਟ ਆਏ ਹੋਣ ਜਾਂ ਕੁਝ ਹੋਰ ਜਿਹੜੇ ਹੈਗੇ ਇਹਦੇ ਵਿੱਚ ਤੁਸੀਂ ਡਿਟੇਲ 'ਚ ਪੜ੍ਹ ਸਕਦੇ ਹੋ। ਤੇ ਉਸ ਤੋਂ ਬਾਅਦ ਕੁਝ ਅਤੀ ਜ਼ਰੂਰੀ ਜਿਹੜੀਆਂ ਨੇ ਇੱਥੇ ਧਿਆਨ ਦੇਣ ਯੋਗ ਜਿਹੜੀਆਂ ਨੇ ਇੱਥੇ ਗੱਲਾਂ ਦਿੱਤੀਆਂ ਹੋਈਆਂ ਨੇਗੀਆਂ, ਜਿਵੇਂ ਹਾਸਿਲ ਕੀਤਾ ਡਿਗਰੀ ਸਰਟੀਫਿਕੇਟ UGC ਦੁਆਰਾ ਸਮੇਂ-ਸਮੇਂ ਤੇ ਗਾਈਡਲਾਈਨਸ ਜਾਂ ਇੰਸਟਰਕਸ਼ਨਸ ਦੁਆਰਾ ਮਾਨਤਾ ਪ੍ਰਾਪਤ ਇੰਸਟੀਚਿਊਟ ਜਾਂ ਯੂਨੀਵਰਸਿਟੀ ਤੋਂ ਹੀ ਹੋਣਾ ਚਾਹੀਦਾ ਹੈ। ਕੁਝ ਇੰਪੋਰਟੈਂਟ ਜਿਹੜੀ ਜਾਣਕਾਰੀ ਦਿੱਤੀ ਹੈ ਤੁਸੀਂ ਇਹਦੇ ਵਿੱਚ ਪੁਆਇੰਟ ਨੰਬਰ ਜਿਹੜਾ ਹੈ 9th ਤੁਸੀਂ ਦੇਖ ਸਕਦੇ ਹੋ। ਪੁਆਇੰਟ ਨੰਬਰ 9 ਜਿਹੜਾ ਹੈਗਾ ਉਮੀਦਵਾਰ ਨੂੰ ਇਹ ਸਲਾਹ ਕਿਹਾ ਗਿਆ ਕਿ ਜਿਹੜਾ ਫਾਰਮ ਹੈ ਉਹ ਖੁਦ ਆਨਲਾਈਨ ਅਪਲਾਈ ਕਰਨ, ਪਰ ਫਾਰਮ ਭਰਨ ਲਈ ਕਿਸੇ ਸਾਈਬਰ ਕੈਫੇ ਵਾਲੇ ਵਿਅਕਤੀ ਦੀ ਜਾਂ ਕਿਸੇ ਅਟੈਂਡੈਂਟ ਦੀ ਮਦਦ ਲੈ ਸਕਦੇ ਹਨ, ਕਿਉਂਕਿ ਕੋਈ ਵੀ ਗਲਤੀ ਹੋਣ ਜਾਣ ਉਪਰੰਤ ਕਿਸੇ ਵੀ ਫਾਰਮ ਦੇ ਵਿੱਚ ਕੋਈ ਕਾਲਮ ਵਿੱਚ ਸੋਧ ਨਹੀਂ ਕੀਤੀ ਜਾਵੇਗੀ। ਸੋ ਇਸ ਕਰਕੇ ਸਾਰਾ ਫਾਰਮ ਤੁਸੀਂ ਪਹਿਲੀ ਵਾਰ ਦੇ ਵਿੱਚ ਹੀ ਧਿਆਨ ਨਾਲ ਭਰਨਾ ਹੈਗਾ। ਤੇ ਇਹ ਹੈਗੇ ਜੀ ਡਿਟੇਲਡ ਇਨਫੋਰਮੇਸ਼ਨ। ਤੇ ਨਾਲ ਹੀ ਦੇਖੋ ਉਹਨਾਂ ਨੇ ਆਹ ਜਿਹੜਾ ਹੈਗਾ ਤੁਸੀਂ ਇੱਥੇ ਪੁਆਇੰਟ ਦੇਖ ਸਕਦੇ ਹੋ, ਇਹਨਾਂ ਅਸਾਮੀ ਲਈ ਆਨਲਾਈਨ ਬਿਨੇ ਕਰਨ ਸੰਬੰਧੀ ਕੋਈ ਵੀ ਮੁਸ਼ਕਿਲ ਜਾਂ ਔਕੜ ਆਉਂਦੀ ਹੈ ਤਾਂ ਇਸ ਈਮੇਲ ਮੈਂਸ਼ਨ ਕੀਤੀ ਹੈ, ਇੱਥੇ ਸੰਪਰਕ ਕੀਤਾ ਜਾਵੇ। ਤੇ ਨਾਲ ਹੀ ਉਹਨਾਂ ਨੇ ਤੁਸੀਂ ਦੇਖ ਸਕਦੇ ਹੋ ਇੱਥੇ ਨੰਬਰ ਮੈਂਸ਼ਨ ਕੀਤੇ ਨੇ 2, ਇਹ ਫੋਨ ਨੰਬਰ ਦਿੱਤੇ ਹਨ ਜਿੱਥੇ ਤੁਸੀਂ 10 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਕਾਲ ਕਰਕੇ ਜਿਹੜਾ ਉਹ ਆਪਣਾ ਕੋਈ ਵੀ ਤੁਹਾਡੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਇੱਥੇ ਪੁੱਛ ਸਕਦੇ ਹੋ, ਕਿਉਂਕਿ ਅਕਸਰ ਜਿਹੜੀਆਂ ਉਹ ਪ੍ਰੋਬਲਮਸ ਆ ਜਾਂਦੀਆਂ ਨੇ ਤਾਂ ਆਨਲਾਈਨ ਭਰਨ ਲੱਗਿਆ ਤੇ ਫਿਰ ਕੁਆਰੀਜ਼ ਆਉਂਦੀਆਂ ਕਿ ਅਸੀਂ ਕਿੱਥੋਂ ਪੁੱਛੀਏ। ਅਕਸਰ ਹੀ ਕਮੈਂਟਸ ਦੇ ਵਿੱਚ ਹੁੰਦਾ ਕਿ ਸਾਡੀ ਇਹ ਪ੍ਰੋਬਲਮ ਆ ਗਈ ਜਾਂ ਉਹ ਪ੍ਰੋਬਲਮ ਆ ਗਈ, ਤਾਂ ਉਹਨਾਂ ਨੇ ਪਹਿਲਾਂ ਹੀ ਜਿਹੜੇ ਆਪਣੀ ਈਮੇਲ ਦੇ ਰੱਖੀ, ਅਗਰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੁਸੀਂ ਇਸ ਈਮੇਲ 'ਤੇ ਉਹਨਾਂ ਨੂੰ ਆਪਣਾ ਦੱਸ ਸਕਦੇ ਹੋ। 2 ਫੋਨ ਨੰਬਰ ਵੀ ਦਿੱਤੇ ਹਨ, ਤੁਸੀਂ ਇੱਥੇ ਵੀ ਕੰਟੈਕਟ ਕਰ ਸਕਦੇ ਹੋ। ਤੇ ਸੀਗਾ ਜੀ 750 ਜਿਹੜੀ ਲਾਇਬ੍ਰੇਰੀਅਨ ਦੇ ਪੋਸਟਾਂ ਆਊਟ ਹੋਈਆਂ ਨੇ, ਸਕੂਲ ਦੇ ਵਿੱਚ ਲਾਇਬ੍ਰੇਰੀਅਨ ਦੇ ਪੋਸਟਾਂ ਆਊਟ ਹੋਈਆਂ ਨੇ, ਜਿਹਦੀ ਅਪਲਾਈ ਕਰਨ ਦੀ ਡੇਟ 5 ਅਪ੍ਰੈਲ ਤੋਂ ਲੈ ਕੇ 26 ਅਪ੍ਰੈਲ ਤੱਕ ਹੈਗੀ ਹੈ। ਫੀਸ ਭਰਨ ਦੀ ਆਖਰੀ ਮਿਤੀ 29 ਅਪ੍ਰੈਲ ਹੈਗੀ ਹੈ। ਤੇ ਇਹ ਸੀਗੀ ਡਿਟੇਲ ਇਨਫੋਰਮੇਸ਼ਨ ਵਿਦ ਐਜੂਕੇਸ਼ਨਲ ਕੁਆਲੀਫਿਕੇਸ਼ਨ। ਫੀਸ ਕੀ ਰਹੇਗੀ ਆਪਾਂ ਸਾਰੀ ਚੀਜ਼ਾਂ ਆਪਾਂ ਡਿਟੇਲ ਦੇ ਵਿੱਚ ਦੇਖਿਆ। ਤੇ ਫਿਰ ਵੀ ਤੁਹਾਡਾ ਅਗਰ ਕੋਈ ਕੁਐਰੀ ਰਹਿ ਗਈ ਹੋਵੇ, ਤੁਹਾਨੂੰ ਕੋਈ ਚੀਜ਼ ਨਾ ਸਮਝ ਆਉਂਦੀ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਉਹ ਲਿੰਕ ਜਿੱਥੇ ਜਾ ਕੇ ਤੁਸੀਂ ਆਪਣਾ ਜਿਹੜਾ ਰਜਿਸਟ੍ਰੇਸ਼ਨ ਅਪਲਾਈ ਕਰਨਾ ਹੁੰਦਾ। ਜੇ ਆਪਾਂ ਪਹੁੰਚ ਚੁੱਕੇ ਹਾਂ ਜੀ SSSB ਬੋਰਡ ਪੰਜਾਬ ਦੀ ਆਫੀਸ਼ੀਅਲ ਵੈਬਸਾਈਟ 'ਤੇ ਤੁਸੀਂ ਇੱਥੇ ਦੇਖ ਸਕਦੇ ਹੋ। ਇੱਥੇ ਜਿਹੜਾ ਹੈ ਆਨਲਾਈਨ ਐਪਲੀਕੇਸ਼ਨਸ ਜਦੋਂ ਆਪਾਂ ਕੋਲਮ 'ਤੇ ਕਲਿੱਕ ਕਰਦੇ ਤਾਂ ਇੱਥੇ ਸਾਰੇ ਜਿਹੜੇ ਲਿੰਕ ਹੈ ਉਹ ਸ਼ੋ ਹੁੰਦੇ ਆ, ਜਿੱਥੇ ਤੁਸੀਂ ਕਲਿੱਕ ਕਰਕੇ ਆਪਣਾ
ਅਪਲਾਈ ਕਰਨਾ ਹੈ। ਫਿਲਹਾਲ ਇੱਥੇ ਲਿੰਕ ਜਿਹੜਾ ਉਹ ਐਕਟੀਵੇਟ ਨਹੀਂ ਹੋਇਆ। ਜਿਵੇਂ ਹੀ ਲਿੰਕ ਐਕਟੀਵੇਟ ਹੋਏਗਾ ਤੁਸੀਂ ਉਸ ਲਿੰਕ 'ਤੇ ਕਲਿੱਕ ਕਰਕੇ ਆਪਣੇ ਆਪ ਨੂੰ ਇੱਥੇ ਰਜਿਸਟਰ ਕਰਨਾ ਅਤੇ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਅਤੇ ਇਹ ਸੀਗੀ ਜੀ ਡਿਟੇਲ ਇਨਫੋਰਮੇਸ਼ਨ। ਆਈ ਹੋਪ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਤੁਸੀਂ ਫੇਸਬੁੱਕ ਔਰ ਟੈਲੀਗ੍ਰਾਮ 'ਤੇ ਵੀ ਫੋਲੋ ਕਰ ਸਕਦੇ ਹੋ। ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੇ ਟਾਈਮ ਸਿਰ ਪਾਉਣ ਲਈ ਤੁਸੀਂ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰੋ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਮਿਲ ਜਾਏਗਾ। ਥੈਂਕ ਯੂ।